ਆਪ ਇੱਕ ਗੱਲ ਤੇ ਦੱਸੋ, ਕਰਾਚੀ ਅਸੀਂ ਉਜਾੜਿਆ, ਸਿੰਧ ਅਸੀਂ ਉਜਾੜਿਆ, ਮੁਲਕ ਨੂੰ ਮਕਰੂਜ਼ ਅਸੀਂ ਬਣਾਇਆ, ਦੁਨੀਆਂ ਤੇ ਸਾਡਾ ਪਾਸਪੋਰਟ ਵੇਖ ਕੇ ਤੇ ਸਾਰੀ ਦੁਨੀਆਂ ਹੱਸਦੀ, ਉਹ ਅਸੀਂ ਕੀਤਾ? ਕੋਈ ਇੱਕ ਗੱਲ ਤੇ ਦੱਸੋ ਨਾ, ਜਿਹੜੀ ਜਿਹਦੀ ਵਜ੍ਹਾ ਤੋਂ ਤੁਸੀਂ ਸਾਨੂੰ ਜਾਂ ਅਲਕਾਇਦਾ ਨਾਲ ਮਿਲਾਇਆ, ਕੋਈ ਇੱਕ ਗੱਲ ਤੇ ਬਾਦਸ਼ਾਹ ਦੱਸੋ। 12-12 ਲੱਖ ਤਨਖਾਹਾਂ ਅਸੀਂ ਲੈਂਦੇ ਹਾਂ, 20-20 ਲੱਖ ਤਨਖਾਹਾਂ ਅਸੀਂ ਲੈਂਦੇ ਹਾਂ, ਪ੍ਰੋਟੋਕੋਲ ਅਸੀਂ ਘਰੋਂ ਟੁਰਦੇ ਹਾਂ, ਅਸੀਂ ਪ੍ਰੋਟੋਕੋਲ ਲੈਂਦੇ ਹਾਂ, ਸਾਡੇ ਨਾਲ ਤਾਂ ਇੱਕ ਦਿਨ ਵੀ ਇਹ ਬੱਚੇ ਪੁਲਿਸ ਵਾਲੇ ਮੇਰੇ ਨਾਲ ਨਹੀਂ ਚੱਲ ਸਕੇ। ਪਰ ਮੈਂ ਤੁਹਾਨੂੰ ਦੱਸਦਾ, ਪਾਕਿਸਤਾਨ ਕਦੀ ਮਕਰੂਜ਼ ਨਹੀਂ ਹੋਏਗਾ, ਸਾਰਿਆਂ ਦੀਆਂ ਤਨਖਾਹਾਂ ਅੱਧੀਆਂ ਤੋਂ ਥੋੜ੍ਹੀ ਕਰ ਦਿਓ, ਗੁਜ਼ਾਰੇ ਔਕਾਤ ਦਿਓ ਇਹਨਾਂ ਨੂੰ, ਬੈਂਕ 'ਚ ਪੈਸੇ ਮੁੱਕਣੇ ਹੀ ਕੋਈ ਨਹੀਂ। 12 ਲੱਖ ਕਿਹਾ ਅਸੀਂ, 12,000 ਨਾਲ ਹਜ਼ੂਰ ਅਸੀਂ ਪੜ੍ਹਾ ਦਿੰਦੇ ਹਾਂ, 5-5 ਲੱਖ ਸਾਡੇ ਕੋਲ ਮਾਂ 20-20 ਹਜ਼ਾਰ ਨਾਲ ਪੂਰਾ ਮਦਰਸਾ ਪੜ੍ਹਾ ਦਿੰਦੇ ਨੇ। ਉਹ ਕਿਹੜੇ ਪ੍ਰੋਫੈਸਰ ਨੇ ਜਿਹੜੇ 5-5 ਲੱਖ ਰੁਪਏ ਤਨਖਾਹਾਂ ਲੈਂਦੇ? ਇਹ ਸਾਰਿਆਂ ਦੀਆਂ ਤਨਖਾਹਾਂ ਘੱਟ ਕਰੋ, ਜੱਜਾਂ ਦੀਆਂ ਵੀ ਘੱਟ ਕਰੋ, ਸੈਕਟਰੀਆਂ ਦੀ ਵੀ ਘੱਟ ਕਰੋ, ਉੱਤੋਂ ਲੈ ਕੇ ਥੱਲੇ ਤੱਕ ਸਾਦਗੀ ਇਖਤਿਆਰ ਕਰੋ। ਦੁਨੀਆ ਵਿੱਚ ਪਾਕਿਸਤਾਨ ਤੋਂ ਵੱਡਾ ਅਮੀਰ ਮੁਲਕ ਹੀ ਐਸੇ ਬੰਦ ਕਰੋ ਇੱਕ ਰਜਾਤ। ਅਸੀਂ ਤੁਹਾਨੂੰ ਦੱਸਿਆ 20-20 ਮੁਲਾਜ਼ਮ ਤੁਸੀਂ ਰੱਖੇ ਹੋਏ ਜਨਾਬ, ਇੱਕ ਇੱਕ ਬੰਦੇ ਦਾ ਕਿਹੜੇ ਕਮਾਈਆਂ ਕਰਦੇ, ਕਿਹੜਾ ਇਹਨਾਂ ਜਨਾਬ ਕੈਸਰ ਕਿਸਰਾਂ ਨਾਲ ਜੰਗ ਛੇੜੀ ਹੋਈ? ਚਲੋ ਵਜ਼ੀਰ ਆਜ਼ਮ ਵਾਸਤੇ ਇੱਕ ਗੱਡੀ ਅੱਗੇ ਪਿੱਛੇ ਲਾ ਦਿਓ, ਇੱਕ ਚੀਫ ਆਫ ਆਰਮੀ ਸਟਾਫ ਵਾਸਤੇ ਅੱਗੇ ਪਿੱਛੇ ਗੱਡੀ ਲਾ ਦਿਓ, ਇੱਕ ਸਦਰ ਵਾਸਤੇ ਲਾ ਦਿਓ, ਬਸ ਖਤਮ। ਇਹ ਘਰੋਂ ਇਹਨਾਂ ਨਾਲ ਕਿਹੜੇ ਜੁਜੂ ਪਾਉਂਦੇ ਨੇ ਜਨਾਬ, ਤੁਸੀਂ ਤਾਂ ਸਮਝ ਜਾਓ ਜੁਜੂ ਦਾ। ਹਾਂ, ਇਹਨਾਂ ਕਿਹੜੇ ਜੁਜੂ ਪਾਉਂਦੇ ਜਨਾਬ ਸਾਰੇ ਜਨਾਬ। ਮੈਂ ਇੱਕ ਦਿਨ ਸ਼ਹਿਰੀ ਤੋਂ ਇਸਲਾਮਾਬਾਦ ਤਕਰੀਰ ਕੀਤੀ ਹਜ਼ਰਤ ਇਮਾਮ ਬਰੀ, ਵਾਪਸ ਆਇਆ ਤੇ ਪੰਪ ਤੇ ਮੈਂ ਤੇਲ ਪਵਾਉਣ ਲੱਗਾ ਤੇ ਪੁਲਿਸ ਦੇ ਡਾਲੇ ਆਈ ਜਾਨ ਆਈ ਜਾਨ। ਮੈਂ ਕਿਹਾ ਇਹਨਾਂ ਨੂੰ ਕੀ ਹੋਇਆ? ਉਹਨਾਂ ਕਿਹਾ ਜੀ ਮੈਂ ਸਾਰੇ ਸਵੇਰੇ ਪ੍ਰੋਟੋਕੋਲ ਵਾਸਤੇ ਜਾਣਾ। ਮੈਂ ਕਿਹਾ ਮਾਰੋ ਇਹਨਾਂ ਨੂੰ ਗੋਲੀ, ਪ੍ਰੋਟੋਕੋਲ ਕਿਸ ਵਾਸਤੇ ਜਾਣਾ? ਸਾਰਾ ਤੇਲ ਤੁਸੀਂ ਪੀ ਜਾਓ, ਸਾਰੇ ਖਰਚਾ ਤੁਸੀਂ ਖਾ ਜਾਓ, ਸਾਰਾ ਮੁਲਕ ਲੁੱਟ ਕੇ ਅਸੀਂ ਖਾ ਤੁਸੀਂ ਖਾ ਜਾਓ। ਮੁੜ ਕੇ ਕਹਿੰਦੇ ਜੀ ਇਸ ਜਮਾਤ ਪਰ ਅਗਰ ਅਲਕਾਇਦਾ ਦਰਖਾਸਤ ਦੇ ਦੇ ਸਾਨੂੰ ਅਲਕਾਇਦਾ ਸਾਡੇ ਅਸੀਂ ਹੱਥ ਰੱਖਦੇ ਹਾਂ ਤੁਹਾਡੇ ਹੱਥੋਂ ਪਕੜਨ ਦਾ। ਯਾਦ ਰੱਖੋ ਤੁਸੀਂ ਸਾਨੂੰ ਜਿਹੜੀ ਇਹ ਗੱਲ ਕੀਤੀ ਨਾ, ਇਹ ਅਸੀਂ ਦੁਨੀਆਂ 'ਚ ਵੀ ਹੱਥ ਰੱਖਦੇ ਹਾਂ ਤੇ ਕਿਆਮਤ ਵਾਲੇ ਦਿਨ ਵੀ ਅਸੀਂ ਤੁਹਾਨੂੰ ਨੱਪਣਾ। ਕਿਹੜੀ ਗੱਲ ਤੁਸੀਂ ਸਾਨੂੰ ਅਲਕਾਇਦਾ ਨਾਲ ਮਿਲਾਇਆ? ਦੱਸੋ ਅਸੀਂ ਕਿਹੜੇ ਅਲਕਾਇਦਾ ਵੱਲ ਕੰਮ ਕੀਤਾ? ਅਲਕਾਇਦਾ ਵੀ ਤੁਹਾਡੀ ਸਾਰੀਆਂ ਗੁੰਡਾਗਰ ਹੁੰਦੇ ਤੁਸੀਂ। ਇਹ ਤਾਂ ਤੁਸੀਂ ਚਾਹੁੰਦੇ ਸੀ ਕਿ ਲਬੈਕ ਦੇ ਅੰਦਰ ਵੀ ਇਸ ਤਰ੍ਹਾਂ ਦੀ ਕੋਈ ਬਾਤ ਹੋਵੇ, ਲੇਕਿਨ ਲਬੈਕ ਦੀ ਕਿਆਦਤ ਇਹ ਬੈਠੇ ਨੇ, ਤੁਸੀਂ ਬੈਠੇ ਹੋ, ਇਤਨਾ ਖਲੂਸ ਹੈ ਇਹਦੇ ਵਿੱਚ ਕਿ ਹਰ ਤਰੀਕਾ ਤੁਸੀਂ ਇਸਤੇਮਾਲ ਕੀਤਾ, ਲੇਕਿਨ ਰੱਬ ਮਮਾ ਤਸ਼ਾਉਨ ਇਲਾ ਯਸ਼ਾ ਅੱਲਾ, ਤੁਹਾਰੇ ਚਾਹਨੇ ਸੇ ਕੁਛ ਨਹੀਂ ਹੋਗਾ, ਵਹੀ ਹੋਗਾ ਜੋ ਮੇਰਾ ਰੱਬ ਚਾਹੇਗਾ। ਬਿਲਕੁਲ, ਅਸੀਂ ਅੱਜ ਸਿਰ ਚੁੱਕ ਕੇ ਜੀਓ, ਸਿਰ ਚੁੱਕ ਕੇ ਜੀਓ। ਅਸਾਂ ਕਿਹੜਾ ਜੁਰਮ ਕੀਤਾ? ਤੁਸੀਂ ਇਸ ਮੁਲਕ ਦੇ ਰਹਿਣ ਦੇ ਹੱਕਦਾਰ ਹੀ ਨਹੀਂ, ਨਿਕਲ ਜਾਓ। ਇਹਦੇ ਪਾਣੀ ਆਣ ਤੇ ਇਲਮੁਦੀਨ ਨਾ ਮੋਢਾ ਲਾਇਆ, ਤੁਸੀਂ ਕੀ ਸਮਝਦੇ ਹੋ ਕਿ ਅਸੀਂ ਇਹਨਾਂ ਗੱਲਾਂ ਨਾਲ ਦਬ ਜਾਵਾਂਗੇ? ਨਾ ਨਾ, ਸਬਰ ਵੀ ਕਰਨਾ, ਹਾਲਾਤ ਜਿਹੋ ਜਿਹਾ ਬਣ ਜਾਣ, ਨਸਣਾ ਨਹੀਂ ਜਿਵੇਂ ਤੁਸੀਂ ਫੈਜ਼ਾਬਾਦ ਵਿੱਚ ਖੜੇ ਰਹੋ। ਇਹ ਫੈਜ਼ਾਬਾਦ ਦਾ ਦਰਦ ਕਿਆਮਤ ਤੱਕ ਨਹੀਂ ਜਾਣਾ। ਹਾਂਜੀ, ਮੈਂ ਤੁਹਾਡੇ ਨਾਲ ਸੱਚੀ ਇਹ ਗੱਲ ਕਰ ਰਿਹਾ। ਮੁੜ ਕੇ ਸਾਲ ਗੁਜ਼ਰਿਆ, ਫਿਰ ਜੀ ਫੈਜ਼ਾਬਾਦ ਦਾ ਧਰਨਾ, ਅਸੀਂ ਤਾਂ 21 ਦਿਨ ਬੈਠੇ, ਜਿਹੜੇ 100 ਤੋਂ 3 ਦਿਨ ਤੋਂ ਜ਼ਿਆਦਾ ਬੈਠਾ ਰਹੇ ਇਮਰਾਨ ਸਭ ਤੋਂ ਪਹਿਲੇ ਉਹਨੂੰ ਨੱਪੋ। ਅਸੀਂ ਤਾਂ 21 ਦਿਨ ਬੈਠੇ, ਸਾਡਾ ਵੀ ਜੰਮਾ ਤਫਰੀਕ ਕਰ ਲਓ। ਉਹ ਕੁੜੀਆਂ ਇੱਥੇ ਨਚਾਉਂਦਾ ਰਿਹਾ, ਅਸੀਂ ਤਾਂ ਉੱਥੇ ਬੈਗ ਯਾਰ ਰਸੂਲਾ ਦੇ ਨਾਰੇ ਲਾਉਂਦੇ ਰਹੇ, ਅਸੀਂ ਤਾਂ ਉਹਦੇ ਤਾਜਦਾਰ ਖਤਮੇ ਨਬੂਬਤ ਦੇ ਨਾਰੇ ਲਾਉਂਦੇ ਰਹੇ। ਸਾਡਾ ਕਿਹੜਾ ਜੁਰਮ ਹੈ ਫੈਜ਼ਾਬਾਦ ਪੈਣਾ? ਜੇ ਸਾਡਾ ਜੁਰਮ ਹੈ ਤਾਂ ਫਿਰ ਕਾਇਨਾਤ ਵਿੱਚ ਬਚਦਾ ਹੀ ਕੋਈ ਨਹੀਂ। ਇਹ ਕਿਹੜੀਆਂ ਗੱਲਾਂ? ਤੁਸੀਂ ਨਹੀਂ ਦੀਨ ਪੜ੍ਹਿਆ ਤਾਂ ਫਿਰ ਦੀਨ ਪੜ੍ਹੋ, ਸਾਨੂੰ ਦੀਨ ਮਤ ਸਮਝਾਓ। ਜਿਸ ਤਰ੍ਹਾਂ ਪੀਰ ਸਾਹਿਬ ਨੇ ਫਰਮਾਇਆ, ਮੁਤਲਕ ਨੂੰ ਮੁਤਲਕ ਪੜ੍ਹ ਰਿਹਾ, ਤੁਹਾਨੂੰ ਤਾਂ ਇਹ ਵੀ ਪੜ੍ਹਨਾ ਨਹੀਂ ਆ। ਉਸ ਤੋਂ ਵੱਡਾ ਕਾਇਨਾਤ ਵਿੱਚ ਜਾਹਿਲ ਹੀ ਕੋਈ ਨਹੀਂ ਜਿਹਨੂੰ ਕੁੱਲ ਵੱਲਾ ਵੀ ਪੜ੍ਹਨੀ ਨਾ ਆਵੇ, ਔਰ ਤੁਸੀਂ ਉਹਨੂੰ ਸਦਾਰਤੀ ਉਮੀਦਵਾਰ ਖੜਾ ਕਰ ਦਿਓ। ਹਮ ਇਨਕੋ ਕਹਿ ਰਹੇ ਹੈ ਜੋ ਬੈਠ ਕਰਨਾ, ਜਿਨਕੋ ਅਭੀ ਉਸ ਕੁਰਸੀ ਕਾ ਬੜਾ ਨਸ਼ਾ ਆਇਆ ਹੁਆ ਹੈ, ਅਗਰ ਤੁਮੇ ਕੁਰਸੀ ਕਾ ਨਸ਼ਾ ਹੈ ਨਾ, ਤੋ ਮਨ ਆਸ਼ਿਕ ਕੇ ਸਰ ਮਸਤਮ। ਗਾਜ਼ੀ ਅਲਮੁਦੀਨ ਸ਼ਹੀਦ ਨੂੰ ਉਸਤਾਦ ਇਸ਼ਕ ਲਹਿਰ ਸੀ ਨਾ ਮੁਸਲਿਮ ਲੀਗ ਦਾ, ਉਸ ਵੇਲੇ ਦਾ ਮੁਸਲਿਮ ਲੀਗ ਜਿਹੜੀ ਸੀ, ਉਹਦਾ ਤਰਾਨੇ ਲਿਖਦਾ ਹੁੰਦਾ ਸੀ। ਉਹ ਗਾਜ਼ੀ ਅਲਮੁਦੀਨ ਨੂੰ ਮੀਆਂ ਵਾਲੀ ਜੇਲ੍ਹ 'ਚ ਮਿਲਣ ਗਿਆ ਤੇ ਕਹਿਣ ਲੱਗਾ, ਗਾਜ਼ੀ ਕੋਈ ਸੁਣਾ ਦੇ ਸਹੀ ਸ਼ੇਰ। ਉਹਨੇ ਕਿਹਾ ਸੁਣ ਫਿਰ। ਗਾਜ਼ੀ ਪਤਾ ਕੀ ਸ਼ੇਰ ਪੜਿਆ? ਵੇਖ ਕੇ ਵੀ ਨਹੀਂ ਸੀ ਕੁਰਾਨ, ਲੇਕਿਨ ਅੰਦਰ ਫਾਰਸੀ ਵੀ ਆ ਗਈ ਸੀ ਉਹਨੂੰ। ਕਹਿਣ ਲੱਗਾ, ਮਨ ਆਸ਼ਿਕ ਕੇ ਸਰ ਮਸਤਮ ਅਜ਼ਦਾਰ ਮਯੰਦੇਸ਼ਮ, ਪਰਵਾਨਾ ਜਾਂ ਬਾਜ਼ਮ ਅਜ਼ਨਾਰ ਮਯੰਦੇਸ਼ਮ। ਉਹਨੇ ਕਿਹਾ, ਜਦੋਂ ਮੈਂ ਸਿਰ ਦੇਣ ਵਾਲਾ ਆਸ਼ਿਕ ਹਾਂ ਤਾਂ ਮੁਝੇ ਤਖਤੇ ਦਾਰ ਸੇ ਕਿਆ ਡਰ? ਆਉਂਦਾ ਨਾ ਤੂਫਾਨ ਤੇ ਸਲਾਬ, ਟਿੱਬੇ ਟੋਏ ਝਾੜੀਆਂ ਕੰਡੇ ਹਰ ਜਾਏ। ਹਾਂਜੀ, ਅਸੀਂ ਇਨਸ਼ਾਅੱਲਾ ਦੱਸਣਾ ਹੈ ਬਈ, ਇਸ ਕੋ ਕਹਤੇ ਹੈ ਯੇ ਕਹਤੀ ਹੈ ਬੁਲਬੁਲੇ ਬਾਗੇ ਜਨਾ। ਆਲਾ ਹਜ਼ਰਤ ਦਾ ਨਾਂ ਲੈਣਾ ਹੋਰ, ਉਤਨੀ ਗੈਰਤ ਹੋਣਾ ਹੋਰ।
تاجدار ختم نبوت زندہ باد۔